गुड मॉर्निंग स्टूडेंट्स। इंटरपोलेशन ਦਾ ਲਾਸਟ ਫਾਰਮੂਲਾ ਆਪਾਂ ਕਰਨ ਜਾ ਰਹੇ ਹੈਗੇ ਆ ਜਿਸ ਦਾ ਨਾਮ ਹੈ ਐਵਰੇਟਸ ਫਾਰਮੂਲਾ। ਐਵਰੇਟਸ ਫਾਰਮੂਲਾ ਵੀ ਇਸ ਦੀ ਜਿਹੜੀ ਡੈਰੀਵੇਸ਼ਨ ਹੈ ਆਲਮੋਸਟ ਗੌਸ ਬੈਸਲ ਦੇ ਜਾਂ ਸਟਰਲਿੰਗ ਦੀ ਤਰ੍ਹਾਂ ਹੀ ਹੈਗੀ ਹੈ ਜਾਂ ਕਹਿ ਲਓ ਬੈਸਲ ਦੀ ਤਰ੍ਹਾਂ ਹੀ ਹੈਗੀ ਹੈ। ਇਹਦੇ ਵਿੱਚ ਆਪਾਂ ਪਹਿਲਾਂ ਡਿਫਰੈਂਸ ਆਫ ਟੇਬਲ ਨੂੰ ਆਪਾਂ ਡਰਾ ਕਰ ਦਿੰਦੇ ਹੈਗੇ ਆ। ਇੱਥੇ ਆਪਾਂ ਆਲਮੋਸਟ ਵੈਲਿਊਜ਼ ਲਈਆਂ ਨੇ -3 ਤੋਂ ਸਟਾਰਟ ਕਰਦੇ ਹੋਏ ਆਪਾਂ ਇਸ ਦੀਆਂ ਵੈਲਿਊਜ਼ -4 ਤੱਕ ਕੀਤੀਆਂ ਹੋਈਆਂ। ਤਾਂ ਆਪਾਂ ਕੀ ਕਰਦੇ ਹਾਂ ਕਿ ਆ ਟੇਬਲ ਐਜ਼ ਯੂਜੂਅਲ ਇਸ ਤਰ੍ਹਾਂ ਟੇਬਲ ਤਿਆਰ ਹੋ ਜਾਂਦਾ ਹੈਗਾ। ਆਪਾਂ ਜਾਣਬੁੱਝ ਕੇ ਕੁਝ ਸਿਲੈਕਟਿਵ ਡਿਫਰੈਂਸਿਸ ਲਵਾਂਗੇ। ਪਹਿਲੀਆਂ ਆਪਾਂ ਇਸ x0 ਤੇ x1 ਦੇ ਵਿਚਕਾਰ ਕੋਈ ਵੈਲਿਊ ਨੂੰ ਇੰਟਰਪ੍ਰੀਟ ਕਰਨਾ ਚਾਹੁੰਦੇ ਹੈਗੇ ਆ, ਠੀਕ ਹੈ। ਤਾਂ ਆਪਾਂ ਜਾਣਬੁੱਝ ਕੇ ਦੋ ਵੈਲਿਊਜ਼ ਲੈ ਲਾਂਗੇ, ਠੀਕ ਹੈ। ਆਹ ਦੋ ਵੈਲਿਊਜ਼ ਇਹ ਚੁੱਕ ਲਈਆਂ, ਫਿਰ ਆਹ ਦੋ ਡਿਫਰੈਂਸਿਸ ਆਹ ਚੁੱਕ ਲਏ, ਇਸ ਨੂੰ ਅਵੋਇਡ ਕਰਾਂਗੇ। ਫਿਰ ਆਹ ਦੋ ਡਿਫਰੈਂਸਿਸ ਚੁੱਕ ਲਏ ਤੇ ਆਹ ਦੋ ਡਿਫਰੈਂਸਿਸ ਚੁੱਕ ਲਏ, ਰਾਈਟ। ਤਾਂ ਇਹਨਾਂ ਡਿਫਰੈਂਸਿਸ ਦੀ ਹੈਲਪ ਦੇ ਨਾਲ ਆਪਾਂ ਜਿਹੜਾ ਹੈਗਾ ਇੱਕ ਫਾਰਮੂਲਾ ਜਿਹੜਾ ਹੈਗਾ ਇੱਕ ਫਾਰਮੂਲਾ ਬਣਾਵਾਂਗੇ ਵਿਦ ਕੋਐਫੀਸ਼ੀਐਂਟਸ। ਤੇ ਇਨ ਬਿਟਵੀਨ ਆ ਵੀ ਸ਼ਾਇਦ ਰੱਖੇ ਜਾਣਗੇ, ਆਪਾਂ ਦੇਖਦੇ ਹੈਗੇ ਆ। ਆਪਾਂ ਅਜ਼ਿਊਮ ਕਰ ਲੈਂਦੇ ਹਾਂ ਰੱਖੇ ਹੋਏ ਆ ਇਨ ਬਿਟਵੀਨ ਆਪਾਂ ਜਿਹੜੇ ਹੈਗੇ ਡੈਲਟਾ ਵਾਈ ਨੋਟ। ਤਾਂ ਇੱਥੇ ਆਪਾਂ ਫਾਰਮੂਲਾ ਤਿਆਰ ਕਰ ਲੈਂਦੇ ਹੈਗੇ ਐਵਰੇਜ ਦਾ। ਅਜ਼ਿਊਮ ਕਰ ਲੈਣਗੇ ਇਸ ਤਰ੍ਹਾਂ ਹੈਗਾ E0 ਵਾਈ ਨੋਟ E2 ਡੈਲਟਾ ਸਕੇਅਰ ਵਾਈ -1 E4 ਡੈਲਟਾ 4 ਵਾਈ -2 ਤੇ ਇਸੇ ਤਰ੍ਹਾਂ ਹੀ F0 y1 ਤੇ F2 ਡੈਲਟਾ ਸਕੇਅਰ y0 ਹੈ ਨਾ। ਇਸੇ ਤਰ੍ਹਾਂ ਸਿਰਫ ਈਵਨ ਆਰਡਰ ਵਾਲੇ ਡਿਫਰੈਂਸਿਸ ਲੈਣੇ ਹੈਗੇ ਆਪਾਂ। ਈਵਨ ਆਰਡਰ ਜਿਵੇਂ 2 ਹੈ 2 ਹੈ, ਇੱਥੇ 4 ਹੈ 4 ਹੈ ਨਾ, ਇਹ ਲੈਣੇ ਇਕੱਲੇ ਆਪਾਂ। ਤਾਂ ਜਿਹੜੇ ਇੱਥੇ E0 F0 ਹੈ E2 F2 E4 F4 ਇਹ ਸਾਰੇ ਜਿਹੜੇ ਨੇ ਆਪਾਂ ਡਿਟਰਮਿਨ ਕਰਨੇ ਨੇ ਬਿਲਕੁਲ ਉਵੇਂ ਜਿਵੇਂ ਬੈਸਲ ਫਾਰਮੂਲੇ ਵਿੱਚ ਆਪਾਂ ਡਿਰਾਈਵ ਕਰਦੇ ਸੀਗੇ, ਰਾਈਟ। ਤੇ ਆਪਾਂ ਐਜ਼ ਯੂਜੂਅਲ ਸੈਟਿੰਗ ਕਰਦੇ ਹੈਗੇ x = x0 + ph, ਰਾਈਟ। ਇੱਥੇ ਪ੍ਰੋਬੇਬਿਲੀ ਜਿਹੜਾ h ਆ ਪੋਜ਼ੀਟਿਵ ਹੈ ਐਂਡ ਵੀ ਹੈਵ ਲੈਫਟ ਹੈਂਡ ਸਾਈਡ ਉਸ ਨੂੰ ਜਿਹੜੀ ਪਿਛਲੀ ਇਕੁਏਸ਼ਨ ਹੈਗੀ ਇਸ ਨੂੰ ਆਪਾਂ 1 ਕਹਿ ਦਿੰਦੇ ਹਾਂ ਵਾਲੀ। ਤੇ ਇਸ ਦੀ ਲੈਫਟ ਹੈਂਡ ਸਾਈਡ ਦੇਖਦੇ ਹਾਂ fx ਜਿਹੜਾ ਹੈਗਾ ਉਹ ਲਿਖਿਆ ਜਾ ਸਕਦਾ ਹੈ fx0 + ph। ਤੇ ਇਸ ਨੂੰ ਆਪਾਂ ਇਨ ਟਰਮਸ ਆਫ ਸ਼ਿਫਟ ਆਪਰੇਟਰ ਲਿਖ ਸਕਦੇ ਹਾਂ e⁻p fx0। ਤੇ e⁻p ਜਾਂ e ਨੂੰ ਆਪਾਂ 1 + ਡੈਲਟਾ ਲਿਖਦੇ ਹੁੰਦੇ ਹਾਂ ਤਾਂ ਉਹ ਇਸ ਤਰ੍ਹਾਂ ਬਣ ਜਾਏਗਾ। ਤੇ ਇਸ ਨੂੰ ਆਪਾਂ ਬਾਇਨੋਮੀਅਲ ਥਿਊਰਮ ਦੇ ਨਾਲ ਐਕਸਪੈਂਡ ਕਰ ਸਕਦੇ ਹਾਂ ਐਜ਼ ਯੂਜੂਅਲ ਜਿਸ ਤਰ੍ਹਾਂ ਪਿੱਛੇ ਕੀਤਾ ਸੀਗਾ। ਤਾਂ ਜਿਹੜਾ ਲੈਫਟ ਹੈਂਡ ਸਾਈਡ ਇੱਕ ਨੰਬਰ ਦੀ ਜਿਹੜੀ ਹੈਗੀ ਉਹ ਇਸ ਤਰ੍ਹਾਂ ਦੀ ਬਣ ਜਾਊਗੀ। ਹੁਣ ਆਪਾਂ ਕੀ ਕਰਨਾ ਹੈਗਾ ਜਿਹੜੇ ਇੱਥੇ ਡਿਫਰੈਂਸਿਸ ਨੇ ਰਾਈਟ ਹੈਂਡ ਸਾਈਡ ਦੇ ਵਿੱਚ ਉਹਨਾਂ ਨੂੰ ਲਿਖਣਾ ਹੋਏਗਾ y0 ਦੇ ਵਿੱਚ ਲਿਖਾਂਗੇ, ਯਾਨੀ ਡਿਫਰੈਂਸਿਸ ਵਿਦ y0। ਤਾਂ ਪਹਿਲਾਂ ਆਪਾਂ ਜਾਣਦੇ ਹਾਂ y1 ਨੂੰ ਆਪਾਂ y0 ਲਿਖ ਸਕਦੇ ਹਾਂ, ਹੈ ਨਾ। e ਨੂੰ ਤੁਸੀਂ 1 + ਡੈਲਟਾ ਲਿਖ ਸਕਦੇ ਹੋ y0 ਤੇ ਬਣ ਜਾਏਗਾ y1 ਜਿਹੜਾ ਬਣ ਜਾਏਗਾ y0 + ਡੈਲਟਾ y0। ਪਹਿਲੇ ਵੀ ਆਪਾਂ ਬਹੁਤ ਵਾਰ ਲਿਖਿਆ। ਇਸੇ ਤਰ੍ਹਾਂ ਡੈਲਟਾ ਸਕੇਅਰ y -1 ਨੂੰ ਲਿਖ ਸਕਦੇ ਹਾਂ ਡੈਲਟਾ ਸਕੇਅਰ e ਦੀ -1 y0। ਤੇ ਇੱਥੇ ਫਿਰ e ਨੂੰ ਫਿਰ ਤੁਸੀਂ 1 + ਡੈਲਟਾ ਲਿਖ ਲਓ ਉੱਤੇ -1 ਬਣਾ ਦਿਓ, ਹੈ ਨਾ। ਤੁਸੀਂ ਇਸ ਨੂੰ ਐਕਸਪੈਂਡ ਕਰ ਸਕਦੇ ਹੋ ਐਜ਼ ਯੂਜੂਅਲ ਯੂਜ਼ਿੰਗ ਬਾਇਨੋਮੀਅਲ ਥਿਊਰਮ। ਤਾਂ ਇਸ ਤਰ੍ਹਾਂ ਐਕਸਪ੍ਰੈਸ਼ਨ ਬਣ ਜਾਏਗੀ। ਸਿਮਿਲਰ ਵੇ ਨਾਲ ਆਪਾਂ ਡੈਲਟਾ 4 y -2 ਦੀ ਐਕਸਪ੍ਰੈਸ਼ਨ ਬਣਾ ਲਾਂਗੇ, ਉਹ ਇਸ ਤਰ੍ਹਾਂ ਬਣ ਜਾਏਗੀ। ਡੈਲਟਾ 4 y -1 ਦੀ ਉਹ ਆ ਵਾਲੀ ਐਕਸਪ੍ਰੈਸ਼ਨ ਬਣ ਜਾਏਗੀ ਐਂਡ ਸੋ ਔਨ। ਇਹਨਾਂ ਸਾਰੀਆਂ ਰਿਲੇਸ਼ਨਸ ਨੂੰ ਆਪਾਂ ਚੁੱਕ ਕੇ ਇੱਕ ਨੰਬਰ ਦੀ ਜਿਹੜੀ ਰਾਈਟ ਹੈਂਡ ਸਾਈਡ 'ਤੇ ਪੁੱਟ ਕਰ ਦਾਂਗੇ। ਆ ਪੁੱਟ ਕਰਤਾ, ਠੀਕ ਹੈ। ਇਸ ਤਰ੍ਹਾਂ ਹਰ ਜਗ੍ਹਾ 'ਤੇ ਪੁੱਟ ਕਰਤੇ ਜਿਹੜੇ ਡਿਫਰੈਂਸ ਸੀਗੇ। ਤੇ ਇਸ ਨੂੰ ਆਪਾਂ ਨਾਮ ਦੇ ਦਾਂਗੇ 3। ਤੇ ਕਰਨਾ ਕੀ ਹੈ 2 ਤੇ 3 ਦੇ ਵਿੱਚ ਆਪਾਂ ਕੋਐਫੀਸ਼ੀਐਂਟ ਇਕੁਏਟ ਕਰਨੇ ਆ ਪਹਿਲੇ ਦੀ ਤਰ੍ਹਾਂ y0 ਦਾ ਡੈਲਟਾ y0 ਦਾ ਡੈਲਟਾ ਸਕੇਅਰ y0 ਦਾ ਐਂਡ ਸੋ ਔਨ। ਜਦੋਂ ਤੁਸੀਂ y0 ਦਾ ਕੋਐਫੀਸ਼ੀਐਂਟ ਇਕੁਏਟ ਕਰੋਗੇ ਤਾਂ 1 = E0 + F0 ਆ ਜਾਏਗਾ। ਤੇ ਡੈਲਟਾ y0 ਜਿਹੜਾ ਹੈਗਾ p = F0 ਆ ਜਾਏਗਾ। ਤੇ ਡੈਲਟਾ ਸਕੇਅਰ y0 ਦਾ ਕੋਐਫੀਸ਼ੀਐਂਟ ਇਕੁਏਟ ਕਰੋਗੇ ਤਾਂ p × p - 1/2 ਫੈਕਟੋਰੀਅਲ E2 + F2 ਆ ਜਾਏਗਾ ਐਂਡ ਸੋ ਔਨ। ਇਸ ਤਰ੍ਹਾਂ ਐਕਸਪ੍ਰੈਸ਼ਨ ਜੀਆਂ ਬਣ ਜਾਣਗੀਆਂ। ਉਹਨਾਂ ਨੂੰ ਆਪਾਂ ਜਸਟ ਸੋਲਵ ਹੀ ਕਰਨਾ ਹੈਗਾ ਜਿੱਥੋਂ E0 F0 E2 F2 E4 F4 ਸਾਰੇ ਨਿਕਲ ਜਾਣਗੇ ਬੜੇ ਈਜ਼ੀਲੀ। ਕੋਈ ਜ਼ਿਆਦਾ ਮੁਸ਼ਕਿਲ ਕੰਮ ਇਹਦੇ ਵਿੱਚ ਨਹੀਂ ਹੈਗਾ। ਤਾਂ ਫਾਈਨਲੀ ਜਿਹੜਾ ਆਪਣਾ ਐਵਰੇਟ ਫਾਰਮੂਲਾ ਤਿਆਰ ਹੋ ਜਾਏਗਾ ਇਸ ਤਰ੍ਹਾਂ fx will be q y0 + q × q² - 1/3 ਫੈਕਟੋਰੀਅਲ ਡੈਲਟਾ ਸਕੇਅਰ y -1 ਤੇ q × q² - 1 q² - 2² अपॉन 5 फैक्टोरियल। ये डेल्टा 4 y -2 हो जाएगा एंड सो ऑन चली जाएगा। प्लस दूसरा टर्म जी हैगी एफ वाली py1 + p² - 1² डेल्टा स्केयर y0 फिर p × p² - 1 p² - 2² अपॉन 5 फैक्टोरियल डेल्टा 4 y -1, राइट। इस तरह ये बन जाएंगे। तो जो क्यू हैगा तो 1 - p के बराबर हैगा।
ਤੇ ਡਿਫਰੈਂਸਸ ਆਪਾਂ ਸਿਲੈਕਟ ਕਿਵੇਂ ਕਰਨੇ ਆ, ਉਧਰ ਜਿਹੜੇ ਟੇਬਲ 'ਚ ਮੈਂ ਦਿਖਾ ਰੱਖੇ ਹੈਗੇ ਆ ਇਸ ਤਰ੍ਹਾਂ। ਹਾਂ, ਜਿਹੜਾ ਟੇਬਲ ਬਣਾਇਆ ਹੈਗਾ ਆਪਾਂ ਇਹਦੇ ਮੁਤਾਬਕ ਆਪਾਂ ਡਿਫਰੈਂਸਸ ਸਿਲੈਕਟ ਕਰਾਂਗੇ। ਆ ਦੇਖੋ, ਆਹ ਦੋਨੋਂ ਡਿਫਰੈਂਸ, ਆਹ ਦੋਨੋਂ ਡਿਫਰੈਂਸ ਤੇ ਆਹ ਦੋਨੋਂ ਡਿਫਰੈਂਸ, ਆ ਵਿਚਕਾਰ ਵਾਲੇ ਛੱਡੇ ਹੋਏ ਆ ਆਪਾਂ, ਸਿਰਫ ਈਵਨ ਆਰਡਰ ਵਾਲੇ ਡਿਫਰੈਂਸਸ ਲਏ ਹੋਏ ਆ। ਤਾਂ ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਹੋ, ਪਹਿਲੇ 3 ਲੈ ਲਏ, ਫਿਰ ਦੂਜੇ 2 ਲੈ ਲਏ, ਫਿਰ ਤੀਸਰੇ 3 ਲੈ ਲਏ ਜਾਂ 2 ਲੈ ਲਏ। ਤੁਸੀਂ ਕੋਈ ਨਵਾਂ ਫਾਰਮੂਲਾ ਆਪਣੇ ਲੈਵਲ 'ਤੇ ਤਿਆਰ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਪਰ ਉਹਦੇ ਜਿਵੇਂ ਆਪਾਂ ਇੱਥੇ ਕੋਐਫੀਸ਼ੀਐਂਟ ਵਗੈਰਾ ਕ੍ਰੀਏਟ ਕਰਦੇ ਹਾਂ, ਹੋ ਸਕਦਾ ਉੱਥੇ ਦਿੱਕਤ ਆ ਜਾਵੇ ਤੁਹਾਨੂੰ, ਕੋਐਫੀਸ਼ੀਐਂਟ ਹੋ ਸਕਦਾ ਕਾਫੀ ਜਿਹੜਾ ਡਿਫੀਕਲਟ ਹੋਣ, ਫਾਰਮੂਲਾ ਥੋੜ੍ਹਾ ਬਲਕੀ ਬਣ ਜਾਵੇ। ਅਤੇ ਪਰ ਤੁਸੀਂ ਫਾਰਮੂਲਾ ਤਿਆਰ ਕਰ ਸਕਦੇ ਹੋ ਆਪਣੇ ਲੈਵਲ 'ਤੇ। ਮੈਂ ਦੁਬਾਰਾ ਰਿਪੀਟ ਕਰਦਾ, ਜਿਵੇਂ ਪਹਿਲੇ 3 ਲੈ ਲਏ, ਫਿਰ ਦੂਜੇ 2 ਲੈ ਲਏ, ਫਿਰ 3 ਲੈ ਲਏ, 2 ਲੈ ਲਏ, 3 ਲੈ ਲਏ, 2 ਲੈ ਲਏ। ਇਹਨਾਂ ਨੂੰ ਵੀ ਤੁਸੀਂ ਫਾਰਮੂਲੇ 'ਚ ਕਿਤੇ ਰੱਖ ਕੇ ਤੁਸੀਂ ਇੱਕ ਡਿਫਰੈਂਸ ਫਾਰਮੂਲਾ ਤਿਆਰ ਕਰ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ, ਹੈ ਨਾ। ਅਤੇ ਕਿਉਂਕਿ ਕੰਟਰੀਬਿਊਸ਼ਨ ਹੀ ਲੈਣੀ ਹੈ, ਕਿਉਂਕਿ ਜਿਹੜੀ ਇਹਨਾਂ ਵਿੱਚ ਜਿਹੜੀ ਪੋਲੀਨੋਮੀਅਲ ਫਿੱਟ ਹੋ ਰਹੀ ਹੈ ਉਹ ਡਿਫਰੈਂਸ ਦੇ ਵਿੱਚੋਂ ਹੀ ਨਿਕਲ ਕੇ ਆਉਂਦੀ ਹੈਗੀ ਹੈ, ਰਾਈਟ। ਇਹਨਾਂ ਨੇ ਐਡਜਸਟਮੈਂਟ ਦੇਣੀ ਹੈਗੀ ਹੈ। ਤਾਂ ਕੁਐਸਚਨ ਜਿਹੜੇ ਨੇ ਆਪਾਂ ਇਹਦੇ ਨੈਕਸਟ ਟਾਈਮ ਕਰਾਂਗੇ, ਕੋਈ ਸਿਲੇਬਸ ਬਹੁਤ ਥੋੜ੍ਹਾ ਰਹਿ ਗਿਆ, ਮੈਨੂੰ ਤਾਂ ਲੱਗਦਾ ਇਹ ਖਤਮ ਹੀ ਹੋ ਜਾਏਗਾ, ਇਸ ਕਰਕੇ ਮੈਂ ਬਹੁਤ ਸਲੋ ਚੱਲ ਰਿਹਾ ਹੈਗਾ। ਅਤੇ ਅੱਜ ਲਈ ਇੰਨਾ ਹੀ ਬਹੁਤ ਹੈਗਾ, ਕੁਐਸਚਨ ਆਪਾਂ ਇਹਦਾ ਕੱਲ੍ਹ ਕਰਾਂਗੇ।